सत श्री अकाल जी, स्वागत है तुहाडा सबदा तुहाडे अपने YouTube चैनल मास्टर 07 ते। सब तो पहला जे तुसी इस चैनल ते नवे हो तो प्लीज़ इस चैनल नू सबसक्राइब जरूर करो ते लाइक ते कमेंट करना ना भूलो। अज असी करन जा रहे हां खाना बारे। साडा पहला खाना है शिक्का टुट्टा बिल्ली दे भागी। इहदा ऑप्शन उड़ा है थोड़ी कोशिश कीत्या बड़े बड़े काम सिरे चढ़ जाते हैं। ऑप्शन एड़ा अखाण दसदा है कि बंदा अपना मतलब कढ़न लई सब कुछ करन लई तैयार हो जाता है। ऑप्शन ईड़ी दूजियां दी आस ते अपना ही नुकसान नहीं करना चाहिए। ऑप्शन सस्सा जद किसे दा नुकसान दूजे लई लाभदायक सिद्ध हो। इहदा सही आंसर आऊगा जी ऑप्शन सस्सा जद किसे दा नुकसान दूजे दी लाभदायक सिद्ध हो। ठीक है जी, ते साडा अगला खाने नाले मासी नाले चूंडिया। गुणवान मनुख किन्नी भी गरीबी विच होवे उन्हां दे गुण प्रगट हो ही जाते हैं। ऑप्शन एड़ा जदों कोई बंदा उत्तो उत्तो तो मिठा बने पर विच्चों दाल आ के नुकसान करे उदों कहिंदे हैं। जदों कोई दूजे दी सुने ही ना। इहदा सही आंसर आऊगा जी ऑप्शन एड़ा जदों कोई बंदा उत्तों उत्तों तो मिठा बने पर विच्चों दाल आ के नुकसान करे उदों कहिंदे है नाले मासी नाले चूंडी। ठीक है जी, साडा अगला अखाण है कखां दी कुल्ली परनाला दंद खंड दा। ऑप्शन दा जिस बंदे नू किसी की परवाह ना होवे उहदे लई वरतदे हन। ऑप्शन एड़ा इस अखाण की वरतों उदों कीती जांदी है जदों किसी वधिया चीज़ नाल घटिया चीज़ दे मेल नू अणढुकमा दसणा होवे। ऑप्शन ईड़ी बड़े आदमियां दीआं गलतियां उहनां दे मूँह ते जतान दा कोई हौंसला नहीं करदा। ऑप्शन सस्सा जदों कोई किसी की गल ना मने। इहदा सही आंसर है जी ऑप्शन एड़ा। ठीक है जी, उम्मीद करती हूँ तुम्हें समझ आ रहा होगा। अगला ऑप्शन है सस ना ननान बीबी आपे प्रधान। ऑप्शन उड़ा जदों कोई बहुता ऐबी बंदा थोड़े आगुना नाल बंदे नूं निंदे उस वेले उसनूं व्यंग नाल कहिंदे हन। ऑप्शन एड़ा जदों किसे दे रहन सहन ते विचरण ते किसे दा काबू ना होवे तां उहदे लई वरतदे हन। ऑप्शन ईड़ी इह अखाण उदों वरत्या जांदा है जदों कोई बंदा बधीकी भी करे फिर आकड़े। ऑप्शन सच्चा जदों कोई चीज़ मुल दे के ही लैनी होवे तद किसी साख संबंधी दी मथाजी क्यों कीती जावे। इहदा सही आंसर है जी ऑप्शन एड़ा जदों किसी दे रहन सहन ते विचरण ते किसी दा काबू ना होवे तां उहदे लई वरतदे हन आपे सस ना ननान बीबी आपे प्रधान। ठीक है जी, अगला है जी कुब्बे नू लत मारी। ऑप्शन उड़ा जदों कोई बहुता ऐबी बंदा थोड़े आगुना वाले बंदे नू निंदे उस वेले उसनू व्यंग ना कहिंदे हन। ऐड़ा जदों कोई मतलब कढ के भी काम ना करे। ईड़ी जद किसी का नुकसान किया जाए
पर हो जाए उसका भला। ऑप्शन सस्ता, इस विच घर सुखी रखण दे गुर दसे जाते हैं। इसका सही आंसर है जी ऑप्शन ई। जब अपने किसी का नुकसान किया जाए पर हो जाए उसका भला, तद कहा जाता है डुब्बे नी लत मारी कारी आ गई। पा माई सिलाई अगली लेवी जाई। जदों कोई थोड़ा जिहा ज्ञान प्राप्त करे उसका विखावा करदा फिरे, उदों कहिंदे हन जदों, ऑप्शन एड़ा, जदों कोई व्यक्ति किसी काम तो नुकसान उठाए तो उसनू फिर उही काम करन दी प्रेरणा दित्ती जाए जिस तो होर नुकसान होया होवे, उदों कहिंदे हन। ऑप्शन ईड़ी, जदों कोई ओपरा दिखावा करे। ऑप्शन सस्सा, जदों किसी दे मन उत्ते सिख्या नसीहत जा मिन्ता तरले दा असर ना होवे उदों कहिंदे हन। इहदा सही आंसर है जी ऑप्शन एड़ा, जदों कोई व्यक्ति किसी काम तो नुकसान उठाए उसनू फिर उही काम करन दी प्रेरणा दित्ती जाए जिस तो होर नुकसान होया हो, उदों कहिंदे हैं पा माई सिलाई अगली लेवी जाए। ठीक है जी, जेकर तुसी इस चैनल ते नवे हो तो प्लीज़ इस चैनल नू सबसक्राइब करना ना भूलो। अगला है जी, हुण तां भेड़ां भी मोको चलदियां ने, हुण तां भेड़ां भी मोके चलदियां। ऑप्शन उड़ा, किसी नू बिना सोचे समझे अचूबी गल आख देनी। ऑप्शन एड़ा, जिस तो कोई आस ना होवे पर वो कुछ कर विखाए तां कहिंदे हन। ऑप्शन ईड़ी, जदों छोटे बड़ियां नालों वध के खर्ची जा चतक चलाक निकल पैन उदों कहिंदे हन। ऑप्शन सस्सा, मनुख दे दुख सुख विच मनुख ही उसकी मदद कर सकता है। इहदा सही आंसर है जी ऑप्शन एड़ा, जिस तो कोई आस ना होवे पर वो कुछ कर विखाए तां कहिंदे। ठीक है जी, कुत्ता राज बहालिए फिर चक्की चट्टे। इदा सही आंसर ऑप्शन पहला, जब कोई कमीना उच्ची पदवी ते पूज के भी अपनियां कमीनियां हरकतां ना छड्डे तां आख्या जांदा है। ऑप्शन एड़ा, बुरे आदमी दी बुराई लुकी रहे ता चंगा समझिया जाता है पर बदनाम बंदा बुराई विच ना भी भाग ले ता भी उदा ना लग जाता है। ऑप्शन ईड़ी, फकीरी धारण करनी ते नवाणी बड़ी औखी है। ऑप्शन सस्सा, यह अखाण उदो वरतते हैं जदों कोई आदमी अपनियां कालियां करतूतां ते भी शर्मिंदा ना हो। इहदा सही आंसर है जी ऑप्शन उड़ा, जदों कोई कमीना उच्ची पदवी ते पहुंच के भी अपनियां कमीनियां हरकतां ना छड्डे उदों आख्या जांदा है कुत्ता राज बहालिए फिर चक्की चट्टे। पट दी पवाड़ी ते मुंज दियां वांगा। इहदा ऑप्शन उड़ा, किसी चंगी चीज़ दे नाल एक खराब चीज़ दे मेल नूं अंटुकमा दर्शाना होवे तां इस अखाण दी वरतों कीती जांदी है। ऑप्शन एड़ा, जद कोई डरपोक आदमी किसी खतरे दी सूचना मिलन ते थर थर कंबन लगे। ऑप्शन ईड़ी, जद ए दसना होवे कि छेती कीता काम खराब हो जांदा है। ऑप्शन सस्सा, जद कोई व्यक्ति खुद बेअकल होवे दूसरे नूं सिख्या दिंदा फिर। इहदा सही आंसर है जी ऑप्शन उड़ा, किसी चंगी चीज़ दे नाल एक खराब चीज़ दे मेल नूं अंटुकमा दर्शाना होवे तां इह अखाण दी वरतों कीती जांदी है पट दी पवाड़ी
ਉਂਝ ਦੀਆਂ ਵਾਂਗਾ। ਲੱਜ ਮਰੇਂਦਾ ਅੰਦਰ ਬੜੇ ਮੂਰਖ ਆਖੇ ਮੇਤੋਂ ਡਰੇ। ਇਹਦਾ ਆਪਸ਼ਨ ਊੜਾ ਹੈ, ਜਦੋਂ ਕੋਈ ਸ਼ਰੀਫ ਆਪਣੀ ਭਲੀ ਮਾਨਸੀ ਦੀ ਖਾਤਰ ਕਿਸੇ ਲਫੰਗੇ ਦੀ ਵਧੀਕੀ ਜਰ ਜਾਏ ਤਾਂ ਅੱਗੋਂ ਉਹ ਸ਼ੇਰ ਹੋ ਜਾਏ, ਉਦੋਂ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਐੜਾ, ਪ੍ਰਸੰਨ ਚਿੱਤ ਹਮੇਸ਼ਾ ਸਾਰਾ ਜੀਵਨ ਬਿਤਾਉਂਦੇ ਹਨ। ਆਪਸ਼ਨ ਈੜੀ, ਜਦੋਂ ਕਿਸੇ ਸਿੱਧੇ ਬੰਦੇ ਨੂੰ ਭੋਲੇ ਭਾ ਕੋਈ ਲਾਭ ਹੋ ਜਾਏ ਤਾਂ ਉਦੋਂ ਵਰਤਦੇ ਹਨ। ਆਪਸ਼ਨ ਸੱਸਾ, ਬੁਰੀਆਂ ਆਦਤਾਂ ਸਾਰੀ ਉਮਰ ਨਾਲ ਹੀ ਰਹਿੰਦੀਆਂ ਹਨ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਊੜਾ। ਜਦੋਂ ਕੋਈ ਸ਼ਰੀਫ ਆਪਣੀ ਭਰੀ ਮਾਨਸੀ ਦੀ ਖਾਤਰ ਕਿਸੇ ਲਫੰਗੇ ਦੀ ਵਧੀਕੀ ਜਰ ਜਾਏ ਤਾਂ ਉਹ ਅੱਗੋਂ ਸ਼ੇਰ ਹੋ ਜਾਂਦਾ, ਤਾਂ ਉਦੋਂ ਵਰਤੋਂ ਇਹਦੀ ਕੀਤੀ ਜਾਂਦੀ ਹੈ, ਲੱਜ ਮਰੇਂਦਾ ਅੰਦਰ ਵੜੇ ਮੂਰਖ ਆਖੇ ਮੇਤੋਂ ਡਰੇ। ਠੀਕ ਹੈ ਜੀ। ਪੱਥਰ ਕੂਲੇ ਹੋਣ ਤਾਂ ਗਿੱਦੜ ਹੀ ਚੱਟ ਜਾਣ, ਪੱਥਰ ਕੂਲੇ ਹੋਣ ਤਾਂ ਗਿੱਦੜ ਹੀ ਚੱਟ ਜਾਣ। ਇਹਦਾ ਆਪਸ਼ਨ ਊੜਾ ਹੈ, ਜਦ ਕੋਈ ਡਰਾਕਲ ਬੰਦਾ ਆਉਣ ਵਾਲੇ ਕਿਸੇ ਖਤਰੇ ਤੋਂ ਪਹਿਲਾਂ ਹੀ ਡਰ ਨਾਲ ਕੰਬਣ ਲੱਗੇ। ਆਪਸ਼ਨ ਐੜਾ, ਜਦੋਂ ਕੋਈ ਆਪਣਾ ਮਤਲਬ ਕੱਢੇ। ਆਪਸ਼ਨ ਈ, ਜਦ ਕਿਸੇ ਹੁਸ਼ਿਆਰ ਬਣਦੇ ਹੋਏ ਬੰਦੇ ਦੇ ਸਾਹਮਣੇ ਆਪਣੀ ਹੁਸ਼ਿਆਰੀ ਪ੍ਰਗਟ ਕਰਨੀ ਹੋਵੇ ਉਦੋਂ ਆਖਦੇ ਹਨ। ਆਪਸ਼ਨ ਸੱਸਾ, ਬਦੋ ਬਦੀ ਜਾਂ ਬਨ ਰੁਣ ਕੇ ਕੀਤੀ ਜਾਂਦੀ ਸ਼ਾਦੀ, ਸ਼ਾਦੀ ਨਹੀਂ ਮੁਸੀਬਤ ਹੈ। 42 ਦਾ ਸਹੀ ਆਂਸਰ ਹੈ ਆਪਸ਼ਨ ਈ, ਜਦ ਕਿਸੇ ਹੁਸ਼ਿਆਰ ਬਣਦੇ ਹੋਏ ਬੰਦੇ ਦੇ ਸਾਹਮਣੇ ਆਪਣੀ ਹੁਸ਼ਿਆਰੀ ਪ੍ਰਗਟ ਕਰਨੀ ਹੋਵੇ ਤਾਂ ਉਦੋਂ ਆਖਦੇ ਹਨ, ਪੱਥਰ ਕੂਲੇ ਹੋਣ ਤਾਂ ਗਿੱਦੜ ਚੱਟ ਜਾਂਦੇ। ਪਰਾਇਆ ਖਾਈਏ ਗਾਬ ਜਾ ਆਪਣਾ ਖਾਈਏ ਟੱਲੀ ਦਾ। ਇਹਦਾ ਆਪਸ਼ਨ ਉੜਾ ਹੈ, ਜਦੋਂ ਕੋਈ ਪ੍ਰਾਈ ਚੀਜ਼ ਵੱਲ ਦੇਖੇ। ਆਪਸ਼ਨ ਐੜਾ, ਜਦੋਂ ਕੋਈ ਬੰਦਾ ਸਭ ਕੁਝ ਜਾਣਦਾ ਹੈ ਕਿਸੇ ਅਜਿਹੇ ਮਾਮਲੇ ਵਿੱਚ ਘੇਸ ਮਾਰ ਲਵੇ ਜਿਸ ਵਿੱਚ ਉਸਨੂੰ ਹਾਨੀ ਹੁੰਦੀ ਹੋਵੇ। ਜਦੋਂ ਆਪਸ਼ਨ ਈ, ਜਦੋਂ ਭਲੇ ਮਾਨਸਾ ਅਤੇ ਸ਼ਰੀਫ ਆਦਮੀਆਂ ਦੇ ਲੜਾਕੇ ਅਤੇ ਘਟੀਆ ਆਦਮੀ ਵਧੋ ਵਧੀ ਆਗੂ ਬਣ ਜਾਣ ਉਦੋਂ ਆਖਦੇ ਹਨ। ਆਪਸ਼ਨ ਸੱਸਾ, ਇਹ ਅਖਾਣ ਉਹਨਾਂ ਖੁਦਗਰਜ਼ ਲੋਕਾਂ ਦੇ ਸੰਬੰਧ ਵਿੱਚ ਵਰਤਿਆ ਜਾਂਦਾ ਹੈ ਜਿਹੜੇ ਲੋਕਾਂ ਦਾ ਮਾਲ ਤਾਂ ਸਭ ਦੇ ਸਾਹਮਣੇ ਖਾ ਕੇ ਮਾਣ ਕਰਦੇ ਹਨ ਅਤੇ ਆਪਣੀ ਚੀਜ਼ ਨੂੰ ਲੁਕਾ ਲੁਕਾ ਕੇ ਰੱਖਦੇ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਇਸਦਾ ਆਂਸਰ ਆਉਂਦਾ ਹੀ ਹੋਵੇਗਾ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਸੱਸਾ। ਇਹ ਅਖਾਣ ਉਹਨਾਂ ਖੁਦਗਰਜ਼ ਲੋਕਾਂ ਦੇ ਸੰਬੰਧ ਵਿੱਚ ਵਰਤਿਆ ਜਾਂਦਾ ਹੈ ਜਿਹੜੇ ਲੋਕ ਆਪਣਾ ਮਾਲ ਤਾਂ ਸਭ ਦੇ ਸਾਹਮਣੇ ਲੋਕਾਂ ਦਾ ਮਾਲ ਤਾਂ ਸਭ ਦੇ ਸਾਹਮਣੇ ਖਾ ਕੇ ਮਾਣ ਕਰਦੇ ਹਨ ਪਰ ਆਪਣੀ ਚੀਜ਼ ਲੁਕਾ ਲੁਕਾ ਕੇ ਰੱਖਦੇ ਹਨ। ਇਹਦੇ ਲਈ ਕਹਿੰਦੇ ਨੇ, ਪਰਾਇਆ ਖਾਈਏ ਗਾਵ ਜਾ ਆਪਣਾ ਖਾਈਏ ਟੱਲੀ ਲਾ। ਠੀਕ ਹੈ ਜੀ। ਕਾਮਾਂ ਦੇ ਆਖੇ ਢੋਰ ਨਹੀਂ ਮਰਦੇ। ਇਹਦਾ ਆਪਸ਼ਨ ਉੜਾ ਹੈ, ਜਦੋਂ ਕੋਈ ਬੰਦਾ ਆਉਣ ਵਾਲੇ ਦੁੱਖਾਂ ਜਾਂ ਦੰਡ ਤੋਂ ਬਚਣ ਦਾ ਯਤਨ ਕਰਦਾ ਹੋਵੇ ਉਦੋਂ ਆਖਦੇ ਹਨ। ਆਪਸ਼ਨ ਐੜਾ, ਇਹ ਅਖਾਣ ਵੱਧ ਅਸੀਸ ਦੇਣ ਵਾਲੇ ਨੂੰ ਕਿਹਾ ਜਾਂਦਾ ਹੈ। ਆਪਸ਼ਨ ਈ, ਜਦੋਂ ਕੋਈ ਬੰਦਾ ਕੋਈ ਕੰਮ ਬੇਸੁਆਦੀ ਕਰਕੇ ਕਰੇ ਉਦੋਂ ਇਸ ਨੂੰ ਵਰਤਦੇ ਹਨ। ਆਪਸ਼ਨ ਸੱਸਾ, ਜਦ ਕਿਸੇ ਦਾ ਨੁਕਸਾਨ ਕਿਸੇ ਹੋਰ ਲਈ ਲਾਭ ਸਿੱਧ ਹੋਵੇ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਐੜਾ। ਇਹ ਅਖਾਣ ਵੱਧ ਅਸੀਸ ਦੇਣ ਲਈ ਵਰਤਿਆ ਜਾਂਦਾ ਹੈ। ਕਾਮਾਂ ਦੇ ਆਖੇ ਢੋਰੇ ਵੱਧ ਅਸੀਸ ਦੇਣ ਵਾਲੇ ਨੂੰ ਕਿਹਾ ਜਾਂਦਾ ਹੈ, ਜੇ ਕੋਈ ਵੱਧ ਅਸੀਸ ਦਿੰਦਾ ਹੈ ਤੁਹਾਨੂੰ ਕਹਿੰਦੇ ਹਨ ਕਾਮਾਂ ਦੇ ਆਖੇ ਢੋਰੇ। ਪਈ ਪਈ ਸੋ ਮੂਲੋ ਗਈ। ਆਪਸ਼ਨ ਉੜਾ, ਕਿਸੇ ਕੋਲ ਪਈ ਹੋਈ ਚੀਜ਼ ਵੱਲ ਜੇ ਕੋਈ ਬਹੁਤੀ ਦੇਰ ਧਿਆਨ ਨਾ ਦਿੱਤਾ ਜਾਵੇ ਤਾਂ ਇਹ ਅਕਸਰ ਖਰਦ ਬੁਰਦ ਹੋ ਜਾਂਦੀ ਹੈ। ਠੀਕ ਹੈ ਜੀ। ਆਪਸ਼ਨ ਐੜਾ, ਜਦੋਂ ਕੰਮ ਕੱਢਣਾ ਹੋਵੇ ਤਾਂ ਨਾ ਚਾਹੁੰਦਿਆਂ ਹੋਏ ਵੀ ਕਿਸੇ ਬੰਦੇ ਦੀ ਖੁਸ਼ਾਮਦ ਜਾਂ ਵਡਿਆਈ ਕਰਨੀ ਪੈਂਦੀ ਹੈ। ਆਪਸ਼ਨ ਈ, ਜਦੋਂ
ਕਿਉਂ ਜਿਹੇ ਕੋੜੇ ਸੁਭਾਅ ਦੇ ਦੋ ਬੰਦਿਆਂ ਦਾ ਇੱਕ ਦੂਜੇ ਨਾਲ ਵਾਹ ਪੈ ਜਾਏ ਤਾਂ ਇਸ ਲਈ ਇਸਦੀ ਵਰਤੋਂ ਕਰਦੇ ਹੈ। ਆਪਸ਼ਨ ਸੱਸਾ, ਜਦੋਂ ਇੱਕੋ ਜਿਹੇ ਉਨੇ ਬੰਦਿਆਂ ਵਿੱਚ ਦੋਸਤੀ ਜਾਂ ਰਿਸ਼ਤੇਦਾਰੀ ਹੋ ਜਾਏ ਉਦੋਂ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਸਹੀ ਆਂਸਰ ਹੈ ਜੀ ਊੜਾ। ਕਿਸੇ ਕੋਲ ਪਈ ਹੋਈ ਚੀਜ਼ ਵੱਲ ਜੇ ਬਹੁਤੀ ਦੇਰ ਧਿਆਨ ਨਾ ਦਿੱਤਾ ਜਾਵੇ ਤਾਂ ਅਕਸਰ ਇਹ ਖਰਤ ਬੁਰਦ ਹੋ ਜਾਂਦੀ ਹੈ। ਪਈ ਪਈ ਸੋ ਮੂਲ ਹੋ ਗਈ, ਤਾਂ ਸਹੀ ਆਪਸ਼ਨ ਊੜਾ। ਠੀਕ ਹੈ ਜੀ। ਰੰਡਾ ਚੱਲਿਆ ਕੁੜਮਾਈ, ਆਪਣੀ ਕਰੇ ਤੇ ਪਰਾਈ। ਇਹਦਾ ਆਪਸ਼ਨ ਉੜਾ ਹੈ। ਜਦੋਂ ਕੋਈ ਬਿਨਾਂ ਗੱਲ ਤੋਂ ਹੀ ਝਗੜਾ ਪਾ ਬੈਠੇ ਉਦੋਂ ਕਹਿੰਦੇ ਹੈ। ਆਪਸ਼ਨ ਐੜਾ, ਮਾੜੇ ਬੰਦੇ ਨਾਲ ਵੀ ਬਣਾ ਕੇ ਰੱਖਣੀ ਚੰਗੀ ਹੈ ਕਿ ਵਿਗਾੜ ਰੱਖਣਾ ਠੀਕ ਨਹੀਂ। ਆਪਸ਼ਨ ਈਡੀ, ਲੋੜ ਦਾ ਸਮਾਂ ਲੰਘ ਜਾਣ ਮਗਰੋਂ ਚੀਜ਼ ਮਿਲਣ ਦਾ ਕੋਈ ਫਾਇਦਾ ਨਹੀਂ ਹੁੰਦਾ। ਆਪਸ਼ਨ ਸੱਸਾ, ਜਦ ਕੋਈ ਆਪ ਹੀ ਕਿਸੇ ਚੀਜ਼ ਦਾ ਲੋੜਵੰਦ ਹੋਵੇ ਅਤੇ ਜਦੋਂ ਮੰਗਵਾਈ ਜਾਵੇ ਤਾਂ ਪਹਿਲਾਂ ਆਪਣੀ ਹੀ ਜ਼ਰੂਰਤ ਕਰਨ ਵੱਲ ਧਿਆਨ ਦਿੰਦਾ ਹੈ। ਠੀਕ ਹੈ ਜੀ। ਇਹਦਾ ਸਹੀ ਆਂਸਰ ਹੈ ਸੱਸਾ, ਜਦੋਂ ਕੋਈ ਆਪ ਹੀ ਕਿਸੇ ਚੀਜ਼ ਦਾ ਲੋੜਵੰਦ ਹੋਵੇ ਅਤੇ ਜਦੋਂ ਮੰਗਵਾਈ ਜਾਂਦੀ ਹੈ ਤਾਂ ਪਹਿਲਾਂ ਆਪਣੀ ਜ਼ਰੂਰਤ ਕਰਨ ਵੱਲ ਹੀ ਜ਼ਰੂਰਤ ਪੂਰੀ ਕਰਨ ਵਾਲੀ ਧਿਆਨ ਦਿੰਦਾ ਹੈ। ਇਹਨੂੰ ਕਹਿੰਦੇ ਆ ਰੰਡਾ ਚੱਲਿਆ ਕੜਮਾਈ, ਆਪਣੀ ਕਰੇ ਕਿ ਪਰਾਈ। ਠੀਕ ਹੈ ਜੀ। ਨੌ ਦਿਨ ਨੰਦਾ ਘਰ ਲੋਕਾਂ ਦੇ, ਨੌ ਨੰਦੇ ਦੇ ਘਰ। ਬਹਿ ਨੰਦੇ ਨੇ ਲੇਖਾ ਕੀਤਾ, ਬਹਿ ਨੰਦੇ ਨੇ ਲੇਖਾ ਕੀਤਾ, ਨੰਦਾ ਘਰ ਦਾ ਘਰ। ਠੀਕ ਹੈ ਜੀ। ਇਹਦਾ ਆਪਸ਼ਨ ਉੜਾ ਹੈ, ਜਿੱਥੇ ਬੋਲਣ ਨਾਲ ਨੁਕਸਾਨ ਹੋਵੇ ਉੱਥੇ ਚੁੱਪ ਰਹਿਣ ਵਿੱਚ ਚੰਗਿਆਈ ਹੈ। ਆਪਸ਼ਨ ਐੜਾ, ਜਦੋਂ ਕਿਸੇ ਮੂਰਖ ਪਾਸੋਂ ਕੰਮ ਲੈਣ ਲਈ ਅਤੇ ਹੋਰ ਬੁੱਧੂ ਬਣਾਉਣ ਲਈ ਉਸਦੀ ਝੂਠੀ ਸਿਫਤ ਕੀਤੀ ਜਾਂਦੀ ਹੈ। ਆਪਸ਼ਨ ਈਡੀ ਹੈ, ਜੋ ਕੋਈ ਬੰਦਾ ਜੇ ਆਪਣਾ ਖਰਚ ਬਚਾਉਣ ਲਈ ਲੋਕਾਂ ਦੇ ਘਰ ਜਾਏ ਤਾਂ ਲੋਕ ਵੀ ਉਹਦੇ ਘਰ ਆ ਜਾਣਗੇ, ਸਿੱਟਾ ਇਹ ਨਿਕਲੇਗਾ ਉਸਦਾ ਖਰਚ ਉਨੇ ਦਾ ਉਨਾ ਹੀ ਹੋ ਜਾਏਗਾ। ਆਪਸ਼ਨ ਸੱਸਾ, ਨਿਰੀਆਂ ਗੱਲਾਂ ਨਾਲ ਕੰਮ ਨਹੀਂ ਬਣਦਾ, ਜਿੰਨਾ ਚਿਰ ਕੀ ਕੁਝ ਨਿੱਗਰ ਪ੍ਰਾਪਤੀ ਨਾ ਹੋਵੇ ਖੰਡ ਖੰਡ ਕਰਨ ਨਾਲ ਮੂੰਹ ਮਿੱਠਾ ਨਹੀਂ ਹੁੰਦਾ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਈਡੀ, ਜੇ ਕੋਈ ਬੰਦਾ ਆਪਣਾ ਖਰਚ ਬਚਾਉਣ ਲਈ ਲੋਕਾਂ ਦੇ ਘਰ ਜਾਏ ਤਾਂ ਲੋਕ ਵੀ ਉਹਦੇ ਘਰ ਆ ਜਾਣਗੇ, ਸਿੱਟਾ ਇਹ ਨਿਕਲੇਗਾ ਕਿ ਉਸਦਾ ਖਰਚ ਉਨੇ ਦਾ ਉਨਾ ਹੀ ਹੋ ਜਾਏ। ਠੀਕ ਹੈ ਜੀ। ਅੱਗੇ ਹੈ ਜੀ, ਇੱਕ ਅਨਾਰ ਸੌ ਗਮਾਂ। ਇਹਦਾ ਆਪਸ਼ਨ ਉੜਾ ਹੈ, ਲਾਰੇ ਕਿਸੇ ਹੋਰ ਨੂੰ ਲਾਉਣੇ ਅਤੇ ਕੰਮ ਕਿਸੇ ਹੋਰ ਦਾ ਕਰਨਾ। ਆਪਸ਼ਨ ਐੜਾ, ਜਦੋਂ ਕੋਈ ਕਿਸੇ ਦਾ ਬੁਰਾ ਕਰੇ। ਆਪਸ਼ਨ ਈਡੀ, ਵਿਖਾਣਾ ਕੁਛ ਅਤੇ ਕਰਨਾ ਹੋਰ। ਆਪਸ਼ਨ ਸੱਸਾ, ਜਦੋਂ ਚੀਜ਼ ਘੱਟ ਹੋਵੇ ਅਤੇ ਉਸਦੀ ਮੰਗ ਕਰਨ ਵਾਲੇ ਬਹੁਤੇ ਹੋਣ ਤਦ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਸੱਸਾ, ਜਦੋਂ ਚੀਜ਼ ਘੱਟ ਹੋਵੇ ਉਸਦੀ ਮੰਗ ਕਰਨ ਵਾਲੇ ਬਹੁਤੇ ਹੋਣ ਤਦ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਅਨਾਰ ਸੌ ਗਮਾਂ। ਅੱਗੇ ਹੈ ਜੀ, ਇੱਕ ਸੱਪ ਦੂਜੇ ਉੱਡਣਾ, ਇੱਕ ਕਰੇਲਾ ਦੂਜੇ ਨੀਮ ਚੜਿਆ। ਆਪਸ਼ਨ ਦਾ, ਜਦੋਂ ਕੋਈ ਇੱਕ ਬਿਪਤਾ ਤੋਂ ਛੁੱਟ ਕੇ ਦੂਜੀ ਬਿਪਤਾ 'ਚ ਪੈ ਜਾਏ ਤਦ ਇਹ ਅਖਾਣ ਵਰਤਿਆ ਜਾਂਦਾ ਹੈ। ਆਪਸ਼ਨ ਐੜਾ, ਜਦੋਂ ਕਿਸੇ ਬੰਦੇ ਵਿੱਚ ਇੱਕ ਤੋਂ ਵੱਧ ਔਗੁਣ ਹੋਣ ਉਹਦੇ ਲਈ ਵਰਤਦੇ ਹਨ। ਆਪਸ਼ਨ ਈਡੀ, ਇਸ ਅਖਾਣ ਰਾਹੀਂ ਇਕੱਲਿਆਂ ਖਾਣ ਨੂੰ ਨਿੰਦਿਆ ਗਿਆ ਹੈ ਅਤੇ ਰਲ ਕੇ ਵੰਡ ਖਾਣ ਦੀ ਪ੍ਰੇਰਣਾ ਦਿੱਤੀ ਗਈ ਹੈ। ਆਪਸ਼ਨ ਸੱਸਾ, ਜਦ ਕੋਈ ਬੰਦਾ ਦੂਜੇ ਦੇ ਨੁਕਸਾਨ 'ਤੇ ਖੁਸ਼ ਹੋਵੇ ਪਰ ਆਪਣਾ ਉਸੇ ਤਰ੍ਹਾਂ ਦਾ ਨੁਕਸਾਨ ਹੋਣ 'ਤੇ ਦੁਖੀ ਹੋਵੇ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਐੜਾ, ਜਦੋਂ ਕਿਸੇ ਬੰਦੇ ਵਿੱਚ ਇੱਕ ਤੋਂ ਵੱਧ ਔਗੁਣ ਹੋਣ ਤਾਂ ਉਹਦੇ ਲਈ ਵਰਤਦੇ ਹੈ। ਠੀਕ ਹੈ ਜੀ। ਅੱਗੇ ਕੀ ਹੈ, ਹੱਥ ਠੂਠਾ ਦੇਸ਼ ਮੋਕਲਾ। ਆਪਸ਼ਨ ਉੜਾ, ਜਦੋਂ ਬੰਦਾ ਮੰਗਣ ਚੜ ਜਾਵੇ ਤਾਂ ਉਸਨੂੰ ਕੋਈ ਘਾਟਾ ਨਹੀਂ, ਜਿੱਧਰ ਜਾਏ ਮੰਗਣ ਤੁਰ ਪਵੇ।
ਜਿੱਧਰ ਚਾਹੇ ਮੰਗਣ ਤੁਰ ਪਵੇ। ਆਪਸ਼ਨ ਐੜਾ, ਬੈਰੀ ਨੂੰ ਦੂਣੇ ਹੋ ਕੇ ਟੱਕਰਨ ਨਾਲ ਹੀ ਸੂਤ ਹੁੰਦਾ ਹੈ। ਬੈਰੀ ਨੂੰ ਦੂਣੇ ਹੋ ਕੇ ਟੱਕਰਨ ਨਾਲ ਹੀ ਉਹ ਸੂਤ ਹੁੰਦਾ ਹੈ। ਆਪਸ਼ਨ ਈ, ਜਦੋਂ ਕਿਸੇ ਕੋਲੋਂ ਕੁਝ ਮਿਲਣ ਦੀ ਆਸ ਨਾ ਹੋਵੇ ਉਦੋਂ ਆਖਦੇ ਹਨ। ਆਪਸ਼ਨ ਸੱਸਾ, ਜਦੋਂ ਇੱਕ ਕੰਮ ਕਰਦੇ ਹਾਂ ਦੂਜਾ ਨਾਲ ਹੀ ਹੋ ਜਾਏ ਉਦੋਂ ਆਖਦੇ ਹਨ। ਇਹਦਾ ਸਹੀ ਆਂਸਰ ਹੈ ਜੀ ਆਪਸ਼ਨ ਊੜਾ। ਜਦੋਂ ਬੰਦਾ ਮੰਗਣ ਚੜ ਪਵੇ ਤਾਂ ਉਸਨੂੰ ਕੋਈ ਘਾਟਾ ਨਹੀਂ, ਜਿੱਧਰ ਚਾਹੇ ਮੰਗਣ ਤੁਰ ਪਵੇ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜੁੜੇ ਰਹੋ ਸਾਡੇ ਚੈਨਲ ਮਾਸਟਰ 07 ਨਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਨਾ ਨਾ ਭੁੱਲੋ। ਅਤੇ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਸਮੇਂ ਸਮੇਂ 'ਤੇ ਤੁਹਾਡੇ ਲਈ ਹੋਰ ਨਵੀਆਂ ਵੀਡੀਓਜ਼ ਅਪਡੇਟ ਕਰਦੇ ਰਹਾਂਗੇ। ਇੱਕ ਵਾਰ ਫਿਰ ਤੋਂ ਧੰਨਵਾਦ।